धरना इस करके दिता जा रहा कि वन विभाग के अंदर 20 साल तो 25-25 साल तो लगातार काम करते आ रहे हैं। मेडिकल भी हो चुका साथियों का, पर इन्हों अजे तक किसी भी सरकार ने पक्या नहीं किया गया। इस करके असी सूबा पदरी रोस रैली करके वन मंत्री के हल्के के अंदर असी अपना जो पक्का मोर्चा भी शुरू कर जा रहे हैं। जे वो तो अगली गल करिए, अब चौथा महीना लग गया, वर्करां नूं कोई तनखाह दा ना नहीं, जिहदे कारण करके इन्हां मातावां भैणां होर साडे साथियां दा घर दा गुजारा बड़ा करना मुश्किल हो गया। अपने माता पिता दा बीमारी दे दौर दे विच, कोरोना दे दौर दे विच अपने घर दा चंगी तरह उह गुजारा वी नहीं कर सके। सरकार दे ध्यान च बड़ी वेर रहिंदियां ने, क्योंकि पिछले समें जदों सरकार होंद च आई थी, जिथे इन्हें किसानां मजदूरां ते नौजवानां नाल वादे कीते, तो उत्थे पंजाब दे मुलाजमां नाल वी इह वादा कीता थी भी पावर चाउण तो बाद असी पहली मीटिंग दे उत्ते तुहाडे कच्चे कामे नेड़े पक्के करांगे, 2004 तो बाद भर्ती होयां नूं पुरानी पेनशन दे घेरे च लियावांगे, डीए ते पे कमीशन, पर उह वायदे वफा नहीं होए गए। इस करके अज जंगलात दा कच्चा काम आ जिहड़ा सब तो पीड़ित काम हैगा, उह पहलां भी इत्थे कई धरने ला के गया, अज इत्थे धर्मशोध दे हल्के दे विच आया गा, अज मोर्चे धरना लाउण तो बाद असी इत्थे पक्का मोर्चा लावांगे, उन्हां चिरे लड़ाई नूं जारी रखांगे ਜਿੰਨਾ ਚਿਰ ਸਾਡਾ ਇੱਕ ਕੰਮ ਪੱਕਾ ਨਹੀਂ ਹੋ ਜਾਂਦਾ ਹੈਗਾ। ਇਹ ਕਿਹੜੇ ਕਿਹੜੇ ਹਲਕਿਆਂ ਤੋਂ ਆਏ ਹੋ ਜੀ ਤੁਸੀਂ ਅੱਜ? ਟੋਟਲ ਪੰਜਾਬ ਦੇ ਵਿੱਚੋਂ ਆਏ ਨੇ, ਸਾਰੀਆਂ ਸਮੁੱਚੀਆਂ ਰੇਂਜਾਂ ਦੇ ਵਿੱਚੋਂ। ਇਹ ਕਿੰਨਾ ਚਿਰ ਚੱਲਣਾ ਜੀ ਧਰਨਾ ਤੁਹਾਡਾ? ਲਗਾਤਾਰ ਚੱਲੂ, ਜਿੰਨਾ ਚਿਰ ਸਾਡੇ ਕੰਮ ਪੱਕੇ ਨਹੀਂ ਹੁੰਦੇ ਹੈਗੇ ਉਹਨਾਂ ਚਿਰ ਲੜਾਈ ਨੂੰ ਆਰ ਪਾਰ ਦੀ ਲੜਾਈ ਬਣਾ ਕੇ ਲੜਾਂਗੇ ਪੂਰੀ ਤਰ੍ਹਾਂ। ਇਸੇ ਜਗ੍ਹਾ ਤੇ ਚੱਲਣਾ ਜੀ ਧਰਨਾ ਤੁਹਾਡਾ? ਮੋਰਚਾ ਅਸੀਂ ਹੋਰ ਜਗ੍ਹਾ ਤੇ ਲਾਵਾਂਗੇ, ਇੱਥੇ ਧਰਨਾ ਲਾਵਾਂਗੇ, ਕਿਉਂਕਿ ਮੌਸਮ ਕਰਕੇ ਮੋਰਚਾ ਥੋੜਾ ਜਿਹਾ ਉਹੀ ਜਗ੍ਹਾ ਤੇ ਲਾਵਾਂਗੇ ਜਿੱਥੋਂ ਬਰਸਾਤਾਂ ਦੇ ਵਿੱਚ ਸਾਡੇ ਜਿਹੜੇ ਕੰਮ ਇਹਨਾਂ ਨੂੰ ਸਹੂਲਤ ਹੋਵੇ। ਕਿਹੜੇ ਜਥੇਬੰਦੀ ਤੁਹਾਡੇ ਨਾਲ ਨੇ? ਇਹ ਸਾਡੀ ਜੰਗਲਾਤ ਵਰਕਰ ਯੂਨੀਅਨ ਆ, ਪਰ ਜੇ ਦੇਖਿਆ ਜਾਵੇ ਸਾਡੀ ਫੈਡਰੇਸ਼ਨ ਜਿਹਦਾ ਮੈਂ ਸੀਨੀਅਰ ਮੀਤ ਪ੍ਰਧਾਨ ਆ, ਉਹਦੇ ਵਿੱਚ 35-36 ਦੇ ਕਰੀਬ ਜਥੇਬੰਦੀਆਂ ਨੇ। ਜੇਕਰ ਇਹ ਕੰਮਾਂ ਦਾ ਮਸਲਾ ਹੱਲ ਨਾ ਹੋਇਆ ਤਾਂ ਸਮੁੱਚੇ ਪੰਜਾਬ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਇਹਨਾਂ ਦੇ ਹੱਕ 'ਚ ਆਉਣਗੀਆਂ, ਅਤੇ ਨਾਭੇ ਦੇ ਵਿੱਚ ਆ ਜਿਹੜਾ ਉਹ ਲੜਾਈ ਨੂੰ ਪੂਰੀ ਵਿਆਪਕ ਬਣਾ ਦੇਣਗੀਆਂ। ਮੰਤਰੀ ਸਾਹਿਬ ਦੇ ਧਿਆਨ 'ਤੇ ਲਿਆਂਦਾ ਪਹਿਲਾਂ? ਧਿਆਨ ਤਾਂ ਕਈ ਵਾਰ ਲਿਆਂਦਾ ਜੀ, ਕਈ ਵਾਰ ਮਿਲਿਆ, ਇਹੀ ਕਹਿੰਦੇ ਰਹੇ ਵੀ ਲਾਜ਼ਮੀ ਅਸੀਂ ਜਿਹੜਾ ਇੱਥੇ ਕੰਮਾਂ ਪੱਕਾ ਕਰਾਂਗੇ, ਪਰ 4.5 ਸਾਲ ਬੀਤ ਕੇ ਸਰਕਾਰ ਜਾਣ ਵਾਲੀ ਆ, ਅਜੇ ਤੱਕ ਸਾਡਾ ਇੱਕ ਵੀ ਕੰਮ ਪੱਕਾ ਨਹੀਂ ਹੋਇਆ। 25-25 ਸਾਲ, 30-30 ਸਾਲ ਹੋ ਗਏ ਕੰਮੇ ਨੂੰ, 2011 ਤੋਂ ਬਾਅਦ ਤਕਰੀਬਨ 9ਵੇਂ ਪਾਇਆ ਹੈ ਸਰਕਾਰ ਨੇ ਕੱਚੇ ਕੰਮੇ ਪੱਕੇ ਕਰਨ ਦਾ। ਅਗਰ ਤੁਹਾਡਾ ਇਹ ਸੰਘਰਸ਼ ਦੇ ਦੌਰਾਨ ਕੋਈ ਗੱਲਬਾਤ ਸਿਰੇ ਨਹੀਂ ਚੜ੍ਹਦੀ ਤਾਂ ਅਗਲਾ ਕਦਮ ਕੀ ਹੋਏਗਾ? ਅਗਲਾ ਅਸੀਂ ਜਿਹੜਾ ਮੋਰਚਾ ਚੱਲੂਗਾ ਉਹਦੇ ਬਦਲਵੇਂ ਰੂਪ ਦੇਵਾਂਗੇ, ਅਤੇ ਲੜਾਈ ਨੂੰ ਹੋਰ ਵਿਆਪਕ ਕਰਾਂਗੇ ਸਾਡੀ ਫੈਡਰੇਸ਼ਨ ਦੀ ਸਲਾਹ ਨਾਲ, ਇਹਦੇ ਬਦਲਵੇਂ ਸੰਘਰਸ਼ ਚੱਲੀ ਜਾਣਗੇ। ਇੱਥੇ ਨਾਭੇ ਦੇ ਵਿੱਚੋਂ ਮਾਰਚ ਕਰਾਂਗੇ, ਰੋਡ ਜਾਮ ਕਰਾਂਗੇ, ਕਈ ਪ੍ਰਕਾਰ ਦੇ ਸੰਘਰਸ਼ ਨੇ ਉਹ ਸਮੇਂ ਸਮੇਂ 'ਤੇ ਕਰਦੇ ਰਹਾਂਗੇ।